ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਕਿ ਆਪਾਂ ਏਸੀ ਦੇ ਰਿਲੇਟਿਵ ਵੀਡੀਓ ਪਾਉਂਦੇ ਰਹਿੰਦੇ ਆਪਣੇ ਚੈਨਲ 'ਤੇ, ਅਤੇ ਅੱਜ ਆਪਣੇ ਕੋਲ ਆਈ ਆ ਟੋਇਟਾ ਯਾਰਿਸ 2016 ਮਾਡਲ ਦੋਸਤੋ। ਅਤੇ ਇਹਦਾ ਆਪਾਂ ਚੈਕਿੰਗ ਕੀਤੀ ਆ ਅਤੇ ਇਹਦਾ AC ਵੈਪਰੇਟ ਲੀਕ ਆ, ਅਤੇ ਆਪਾਂ ਇਹਦਾ AC ਵੈਪਰੇਟ ਖੋਲਾਂਗੇ, ਡੈਸ਼ਬੋਰਡ ਖੋਲਾਂਗੇ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਤੇ ਕਿੱਦਾਂ ਇਹਦਾ ਡੈਸ਼ਬੋਰਡ ਖੋਲ੍ਹਣਾ ਆਪਾਂ ਬਾਹਰ ਕੱਢਾਂਗੇ ਡੈਸ਼ਬੋਰਡ। ਅਤੇ ਜਿਹੜੇ ਭਰਾ ਕਦੇ ਟੋਇਟਾ ਯਾਰਿਸ ਦਾ ਡੈਸ਼ਬੋਰਡ ਨਹੀਂ ਖੋਲ੍ਹਿਆ ਅਤੇ ਉਹ ਵੀਡੀਓ ਦੇਖ ਕੇ ਆਸਾਨੀ ਦੇ ਨਾਲ ਡੈਸ਼ਬੋਰਡ ਖੋਲ੍ਹ ਸਕਦੇ ਆ। ਅਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਸਾਰਾ ਇਹਦਾ ਵੀਡੀਓ ਦਿਖਾਵਾਂਗੇ ਤੁਹਾਨੂੰ ਐਂਡ ਤੱਕ। ਅਤੇ ਸਭ ਤੋਂ ਪਹਿਲਾਂ ਦੋਸਤੋ, ਇਹਦੀਆਂ ਪਾਈਪਾਂ ਖੋਲ੍ਹਣੀਆਂ ਡੈਸ਼ਬੋਰਡ ਖੋਲ੍ਹਣ ਤੋਂ ਪਹਿਲਾਂ। ਉਸ ਤੋਂ ਬਾਅਦ ਹੀਟਰ ਪਾਈਪਾਂ, ਫਿਰ ਬੈਟਰੀ ਵਾਇਰ ਖੋਲ੍ਹਣੀ ਬਹੁਤ ਲਾਜ਼ਮੀ ਆ ਡੈਸ਼ਬੋਰਡ ਖੋਲ੍ਹਣ ਤੋਂ ਪਹਿਲਾਂ, ਤਾਂ ਕਿ ਕੋਈ ਵੀ ਜਦੋਂ ਤੁਸੀਂ ਡੈਸ਼ਬੋਰਡ ਖੋਲ੍ਹੋਗੇ ਕੋਈ ਸ਼ੌਕਟ, ਕੋਈ ਵਾਇਰ ਖੋਲ੍ਹੋਗੇ ਤਾਂ ਕੋਈ ਸ਼ਾਰਟ ਨਾ ਹੋ ਜਾਵੇ। ਅਤੇ ਆ ਜਾਓ ਫਿਰ ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਆਪਾਂ ਸਾਰਾ ਇਹਦਾ ਖੋਲ੍ਹਦੇ ਹਾਂ ਡੈਸ਼ਬੋਰਡ ਅਤੇ ਨਵਾਂ ਵੈਪਰੇਟ ਫਿਕਸ ਕਰਾਂਗੇ। ਅਤੇ ਜੁੜੇ ਰਹੋ ਵੀਡੀਓ ਦੇ।